ਇਹ ਵੀਡੀਓ ਉੱਤਰਾਖੰਡ ਦੇ ਦੇਹਰਾਦੂਨ ਦੀ ਹੈ, ਜੋ ਕਿ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਬਾਰਿਸ਼ ਦੇ ਨਾਲ ਇੱਥੇ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਲੋਕਾਂ ਦੇ ਵਹੀਕਲ, ਡੰਗਰ, ਪਸ਼ੂ ਸਭ ਪਾਣੀ ਦੇ ਵਿੱਚ ਵਹਿੰਦੇ ਜਾ ਰਹੇ ਨੇ। ਇਹ ਕੋਈ ਨਦੀ ਨਹੀਂ ਹੈ, ਇਹ ਪਿੰਡ ਦੀਆਂ ਸੜਕਾਂ ਨੇ ਜੋ ਕਿ ਨਦੀ ਦਾ ਰੂਪ ਲੈ ਚੁੱਕੀਆਂ ਨੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਇੱਥੇ ਕਿੰਨਾ ਜ਼ਿਆਦਾ ਬੁਰਾ ਹਾਲ ਹੈ ਤੇ ਕਿੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਹੈ।